ਲਾਕਡਾਊਨ ਤੋਂ ਬਾਅਦ ਇੱਕ ਵਾਰ ਫਿਰ ਸਰਦੀ ਸ਼ੁਰੂ ਹੋ ਗਈ ਹੈ ਅਤੇ ਸਰਦੀ ਜ਼ੁਕਾਮ ਵੀ ਪਹਿਲਾਂ ਵਾਂਗ ਆਮ ਹੁੰਦਾ ਜਾ ਰਿਹਾ ਹੈ। ਸੋਸ਼ਲ ਮੀਡੀਆ ਉੱਪਰ ਲੋਕ ਸਲਾਹਾਂ ਦੇ ਰਹੇ ਹਨ ਕਿ ਕਿਵੇਂ ਨੱਕ ਦੇ ਨੇੜੇ ਲਸਣ ਰੱਖਣ ਨਾਲ ਜ਼ੁਕਾਮ ਦਾ ਇਲਾਜ ਹੋ ਸਕਦਾ ਹੈ। ਅਸੀਂ ਜ਼ੁਕਾਮ ਅਤੇ ਇਸ ਦੇ ਇਲਾਜ ਬਾਰੇ ਪ੍ਰਚਲਿਤ 6 ਧਾਰਨਾਵਾਂ ਬਾਰੇ ਵਿਸਥਾਰ ਵਿੱਚ ਜਾਣਨ ਲਈ ਮਾਹਰਾਂ ਨਾਲ ਗੱਲਬਾਤ ਕੀਤੀ। ਸਾਹ ਪ੍ਰਣਾਲੀ ਦੇ ਉੱਪਰਲੇ ਹਿੱਸੇ, ਜਿਸ ਵਿੱਚ ਨੱਕ, ਗਲਾ ਅਤੇ ਸਾਹ ਨਲੀ ਸ਼ਾਮਲ ਹਨ, ਵਾਇਰਸ ਦੇ ਕਾਰਨ ਹੋਈ ਇਨਫੈਕਸ਼ਨ ਕਰਕੇ ਜ਼ੁਕਾਮ ਸਰਦੀਆਂ ਵਿੱਚ ਜ਼ਿਆਦਾ ਹੁੰਦਾ ਹੈ। ਇਸ ਵਿੱਚ ਕੁਝ ਸੱਚਾਈ ਹੋ ਸਕਦੀ ਹੈ ਕਿ ਠੰਡ ਕਾਰਨ ਜ਼ੁਕਾਮ ਹੁੰਦਾ ਹੈ, ਕਿਉਂਕਿ ਤਾਪਮਾਨ ਵਿੱਚ ਹੋਈ ਤਬਦੀਲੀ ਕਾਰਨ ਸਾਡੇ ਗਲੇ ਅਤੇ ਸਾਹ ਨਲੀ ਦੀ ਪਰਤ ਵਿੱਚ ਵੀ ਬਦਲਾਅ ਆਉਂਦੇ ਹਨ। ਇਸ ਕਾਰਨ ਵਾਇਰਸ ਦੀ ਲਾਗ ਦੀ ਸੰਭਾਵਨਾ ਵੱਧ ਜਾਂਦੀ ਹੈ। ਫਿਰ ਵੀ ਸਰਦੀਆਂ ਵਿੱਚ ਜ਼ੁਕਾਮ ਹੋਣ ਦੀ ਇੱਕ ਮੁੱਖ ਵਜ੍ਹਾ ਇਹ ਹੈ ਕਿ ਅਸੀਂ ਆਪਣਾ ਜ਼ਿਆਦਾਤਰ ਸਮਾਂ ਅੰਦਰ ਲੋਕਾਂ ਦੇ ਨਜ਼ਦੀਕ ਰਹਿ ਕੇ ਬਿਤਾਉਂਦੇ ਹਾਂ। ਅਕਸਰ ਕਿਹਾ ਜਾਂਦਾ ਹੈ ਕਿ ਨੱਕ ਵਿੱਚ ਲਸਣ ਦੀਆਂ ਤੁਰੀਆਂ ਰੱਖਣ ਨਾਲ ਜ਼ੁਕਾਮ ਵਿੱਚ ਰਾਹਤ ਮਿਲਦੀ ਹੈ। ਜਦੋਂ ਤੁਸੀਂ ਨਾਸਾਂ ਵਿੱਚ ਕੁਝ ਰੱਖਦੇ ਹੋ ਤਾਂ ਇਸ ਨਾਲ ਨੱਕ ਬੰਦ ਹੋ ਜਾਂਦਾ ਹੈ ਅਤੇ ਸੀਂਡ ਬਾਹਰ ਆਉਣੋਂ ਰੁਕ ਜਾਂਦਾ ਹੈ। ਹਾਲਾਂਕਿ ਜਿਵੇਂ ਹੀ ਤੁਸੀਂ ਨੱਕ ਵਿੱਚੋਂ ਲਸਣ ਦੀ ਤੂਰੀ ਕੱਢਦੇ ਹੋ ਤਾਂ ਨੱਕ ਮੁੜ ਵਗਣਾ ਸ਼ੁਰੂ ਹੋ ਜਾਂਦਾ ਹੈ। ਸੀਂਡ ਦੇਖਿਆ ਜਾਵੇ ਤਾਂ ਇੱਕ ਕੜੀਕੀ ਵਰਗਾ ਹੈ, ਜਿਸ ਵਿੱਚ ਬਿਮਾਰੀਜਨਕ ਜੀਵਾਣੂ ਜਾਂ ਵਿਸ਼ਾਣੂ ਫਸ ਜਾਂਦੇ ਹਨ ਅਤੇ ਉਹਨਾਂ ਤੋਂ ਸਰੀਰ ਵਿੱਚ ਅੱਗੇ ਦਾਖਲ ਨਹੀਂ ਹੋਇਆ ਜਾਂਦਾ। ਇਸ ਲਈ ਜ਼ੁਕਾਮ ਦੌਰਾਨ ਨੱਕ ਵਿੱਚ ਕੁਝ ਵੀ ਪਾਉਣਾ ਚੰਗਾ ਵਿਚਾਰ ਨਹੀਂ ਹੈ। ਕਈ ਜੜੀ ਬੂਟੀਆਂ ਬਾਰੇ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਇਹ ਜ਼ੁਕਾਮ ਨੂੰ ਦੂਰ ਕਰਨ ਲਈ ਲਾਭਦਾਇਕ ਹਨ। ਹਾਲਾਂਕਿ ਕੁਝ ਅਧਿਐਨਾਂ ਵਿੱਚ ਦੇਖਿਆ ਗਿਆ ਹੈ ਕਿ ਇਹ ਨੁਸਖੇ ਕੁਝ ਹੱਦ ਤੱਕ ਕਾਰਗਰ ਵੀ ਹਨ, ਪਰ ਇਹਨਾਂ ਦੇ ਪੱਖ ਵਿੱਚ ਮਿਲੇ ਸਬੂਤ ਇੰਨੇ ਪ੍ਰਭਾਵਸ਼ਾਲੀ ਨਹੀਂ ਹਨ। ਹਲਦੀ ਬਾਰੇ ਦਾਅਵਿਆਂ ਦੀ ਵੀ ਵਿਗਿਆਨਿਕ ਅਧਿਐਨ ਪੁਸ਼ਟੀ ਨਹੀਂ ਕਰਦੇ। ਨੋਬਲ ਪੁਰਸਕਾਰ ਜੇਤੂ ਸਾਇੰਸਦਾਨ ਲੀਨਸ ਪੋਲਿੰਗ ਮੁਤਾਬਕ ਵਿਟਾਮਿਨ ਸੀ ਦੀ ਉੱਚੀ ਮਾਤਰਾ ਲਾਗ ਤੋਂ ਹੋਣ ਵਾਲੀਆਂ ਕਈ ਬਿਮਾਰੀਆਂ ਵਿੱਚ ਮਦਦਗਾਰ ਹੋ ਸਕਦੀ ਹੈ। ਹਾਲਾਂਕਿ ਇਸ ਬਾਰੇ ਅਧਿਐਨਾਂ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਵਿਟਾਮਿਨ ਸੀ ਜ਼ੁਕਾਮ ਹੋਣ ਤੋਂ ਨਹੀਂ ਰੋਕ ਸਕਦਾ। ਹਾਲਾਂਕਿ ਕੁਝ ਮਾਮਲਿਆਂ ਵਿੱਚ ਇਸ ਦੇ ਸਮੇਂ ਨੂੰ ਘੱਟ ਜ਼ਰੂਰ ਕਰ ਸਕਦਾ ਹੈ। ਹੁਣ ਕਿਉਂਕਿ ਵਿਟਾਮਿਨ ਸੀ ਦੀ 200 ਮਿਲੀਗ੍ਰਾਮ ਮਾਤਰਾ ਨੂੰ ਨੁਕਸਾਨਦੇਹ ਨਹੀਂ ਸਮਝਿਆ ਜਾਂਦਾ, ਇਸ ਲਈ ਕਈ ਲੋਕਾਂ ਦੀ ਰਾਏ ਹੈ ਕਿ ਇਹ ਜ਼ੁਕਾਮ ਨੂੰ ਕਮਜ਼ੋਰ ਕਰਨ ਲਈ ਇੱਕ ਕਾਰਗਰ ਪੈਂਤੜਾ ਹੋ ਸਕਦਾ ਹੈ। ਵਿਟਾਮਿਨ ਡੀ ਨੂੰ ਮਜ਼ਬੂਤ ਹੱਡੀਆਂ ਲਈ ਲਾਹੇਵੰਦ ਹੋਣ ਤੋਂ ਲੈ ਕੇ ਦਿਲ ਦੀਆਂ ਬਿਮਾਰੀਆਂ, ਸ਼ੂਗਰ ਅਤੇ ਵਾਇਰਸਾਂ ਖਿਲਾਫ ਵੀ ਇੱਕ ਸ਼ਕਤੀਸ਼ਾਲੀ ਹਥਿਆਰ ਸਮਝਿਆ ਜਾਂਦਾ ਹੈ। ਵਿਟਾਮਿਨ ਡੀ ਨੂੰ ਫਲੂ ਵਿੱਚ ਤਾਂ ਕਾਰਗਰ ਮੰਨਿਆ ਹੀ ਜਾਂਦਾ ਸੀ। ਹਾਲ ਹੀ ਵਿੱਚ ਤਾਂ ਕੋਵਿਡ-19 ਵਿੱਚ ਵੀ ਇਸ ਨੂੰ ਪ੍ਰਭਾਵੀ ਦੱਸਿਆ ਗਿਆ। ਪ੍ਰਯੋਗਸ਼ਾਲਾ ਵਿੱਚ ਕੀਤੇ ਅਧਿਐਨਾਂ ਤੋਂ ਪਤਾ ਚੱਲਦਾ ਹੈ ਕਿ ਵਿਟਾਮਿਨ ਡੀ ਬਿਮਾਰੀਆਂ ਨਾਲ ਲੜਨ ਦੀ ਸਾਡੀ ਸਮਰੱਥਾ ਨੂੰ ਵਧਾਉਣ ਲਈ ਮਹੱਤਵਪੂਰਨ ਹੈ। ਸਮੱਸਿਆ ਇਹ ਵੀ ਹੈ ਕਿ ਕੁਝ ਲੋਕਾਂ ਵਿੱਚ ਵਿਟਾਮਿਨ ਡੀ ਦੀ ਕਮੀ ਹੋ ਸਕਦੀ ਹੈ। ਧੁੱਪ ਵਿੱਚ ਸਾਡਾ ਸਰੀਰ ਆਪਣੇ ਆਪ ਵਿਟਾਮਿਨ ਡੀ ਤਿਆਰ ਕਰ ਸਕਦਾ ਹੈ, ਪਰ ਸਰਦੀਆਂ ਵਿੱਚ ਧੁੱਪ ਦੀ ਮਾਤਰਾ ਘਟ ਜਾਂਦੀ ਹੈ। ਇਸ ਲਈ ਸਰਦੀਆਂ ਵਿੱਚ ਵਿਟਾਮਿਨ ਡੀ ਦੀਆਂ ਗੋਲੀਆਂ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਇਸ ਨਾਲ ਸੰਭਵ ਹੈ ਕਿ ਤੁਸੀਂ ਜ਼ੁਕਾਮ ਤੋਂ ਬਚ ਜਾਓ। ਸਦੀਆਂ ਤੋਂ ਚਿਕਨ ਸੂਪ ਜ਼ੁਕਾਮ ਦੇ ਇਲਾਜ ਲਈ ਵਰਤਿਆ ਜਾ ਰਿਹਾ ਹੈ। ਇਹ ਵੀ ਹੋ ਸਕਦਾ ਹੈ ਕਿ ਇਸ ਵਿੱਚ ਲੱਛਣਾਂ ਨੂੰ ਕਾਬੂ ਕਰਨ ਵਿੱਚ ਕੁਝ ਯੋਗਦਾਨ ਹੋਵੇ, ਪਰ ਲਾਗ ਨੂੰ ਖਤਮ ਕਰਨ ਵਿੱਚ ਇਸ ਦੀ ਕੋਈ ਭੂਮਿਕਾ ਹੋਵੇ, ਅਜਿਹਾ ਨਹੀਂ ਹੈ। ਸੂਪ ਦਾ ਪਾਣੀ ਤੁਹਾਡੇ ਵਿੱਚ ਪਾਣੀ ਦੀ ਪੂਰਤੀ ਕਰ ਸਕਦਾ ਹੈ, ਜਿਸ ਦੀ ਜ਼ੁਕਾਮ ਦੌਰਾਨ ਕਮੀ ਹੋ ਸਕਦੀ ਹੈ। ਹੋਰ ਗਰਮ ਤਰਲ ਪਦਾਰਥਾਂ ਵਾਂਗ ਇਹ ਸਾਈਨਸ ਦੇ ਦਰਦ ਵਿੱਚ ਮਦਦਗਾਰ ਹੋ ਸਕਦਾ ਹੈ। ਚਿਕਨ ਸੂਪ ਤੇ ਸਾਡੇ ਸਰੀਰ ਦੇ ਸੈੱਲਾਂ ਉੱਪਰ ਪੈਣ ਵਾਲੇ ਅਸਰ ਬਾਰੇ ਅਧਿਐਨ ਹੋਏ ਹਨ, ਪਰ ਉਹਨਾਂ ਦਾ ਕੋਈ ਸਾਰਥਕ ਸਿੱਟਾ ਨਹੀਂ ਨਿਕਲ ਸਕਿਆ। ਬਦਕਿਸਮਤੀ ਨਾਲ ਸਧਾਰਨ ਜ਼ੁਕਾਮ ਦੀ ਕੋਈ ਚਮਤਕਾਰੀ ਦਵਾਈ ਨਹੀਂ ਹੈ। ਕੁਝ ਨੁਸਖੇ ਅਤੇ ਸੁਝਾਅ ਮਦਦਗਾਰ ਹੋ ਸਕਦੇ ਹਨ ਅਤੇ ਆਮ ਤੌਰ ਤੇ ਨੁਕਸਾਨਦੇਹ ਵੀ ਨਹੀਂ ਹਨ, ਜਿਵੇਂ ਵਿਟਾਮਿਨ ਸੀ ਅਤੇ ਡੀ ਦੀ ਵਰਤੋਂ ਕਰਨਾ, ਜਦਕਿ ਦੂਜਿਆਂ ਨੂੰ ਅਜ਼ਮਾਉਣ ਦੀ ਸਲਾਹ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਉਹ ਫਾਇਦੇ ਨਾਲੋਂ ਜ਼ਿਆਦਾ ਨੁਕਸਾਨ ਪਹੁੰਚਾ ਸਕਦੇ ਹਨ। ਸਭ ਤੋਂ ਵਧੀਆ ਤਾਂ ਇਹ ਹੈ ਕਿ ਭਰਪੂਰ ਆਰਾਮ ਕਰੋ ਅਤੇ ਜਿੰਨਾ ਹੋ ਸਕੇ ਤਰਲਾਂ ਦਾ ਸੇਵਨ ਕਰੋ।